आज दिन का फाइनल मैच है साडी हरी ते कुलरिया 73 किलो भार का फाइनल मैच। मिठिया कौड़िया यादा सड़दा हुआ समाप्ति दे वल खेलन दा टूरनामेंट। जिहड़ी कुलरिया पिंड की टीम है खेडूगी स्टेज वाली साइड मित्रों, ते जिहड़ी टीम कहिंदे साडी हरी दी है खेडूगी जीटी रोड वाली साइड। मारो विसल जंटिया टंडोली वाला किथे जाना तां वेख ला मार दे विसल। लो जी मैच खेडा जा रहा खेड मैदान 73 किलो का फाइनल। पहली कबड्डी बबली कुलरिया वाले ने पदती है, यह है शीना साधी हरी वाला। मेरे वीरों जफा ला गया है शीना शादी हरी वाला जफा ला गया है। एन सिरे का मैच है लवी राज मुंडे की लो कीप है ना राय तराणा पिंड है। आओ साधी हरी की टीम लई मुंडा कबड्डी पा रहा है चार कहने एक दोदड़े तो आया है। आओ तारी कहने सीधा टच मारिया एक मेरी पॉइंट कहने साधी हरी का। आ मुंडा कहने भगवंत मान ने पिंड है भगवंत मान कहना हों सदे का टली आ सदे के कहने गर्जेंट टली का पुता है जिन्हें हूं कबड्डी पाई है कि आ महल ते मनारे सारे इथे रह जाने जाना सारों पैना ना रब दा तो करदा है एवें तेरिया ते मेरिया ज्यौदियां दी आस होंदी। आ मरिया दियां ढेरियां ज्यौदियां दी आस होंदी ते मरिया दियां ढेरियां जिन्होंने दुनिया च कुछ खटिया मेवे भाई उन्होंने जाच कहने मेले होंगे उन्होंने याद में कहने भरा बड़े बड़े मेले करवाने उन्होंने दुनिया याद कर दिया जिन्होंने देश के लिए कुछ किया। नानक ने कहते दीप फड़ लिया कूलरिया वाला ये ब्रेटा के एरिए है जेड़े एरिए रमेश ब्रेटा वाला है कहना होंगे रमेश ब्रेटा वालिया निकली माड़ी किस्मत मेरी माही नाल नहीं आता दूजी पिंड पेक्या फेरी सारे जग तो पड़दा वे बस एक तैनू दस दियां गहने वेख के आकार वेख के कहता के मैं सौखी बस दियां आ गहने वेख के ते कार वेख के कहता वे मैं सौखी बस दियां। ये ब्रेटियां वाले कहने रमेश ने लिखा आ मुंडे सेला कर रहा हो बल्ले बल्ले वाह ओ गबरुआ वाह ओ मैच चोटी दा है डोगर भिखी दा बूटे भिखी दा जंटे टंडोली दा ते मेरियो भगते वाले सुखी दा ते सतनाम खुईया मलकाने वाले दा गाय गडवा योगदान है। आओ कहने कैंपी स्ताज पिंड दा आ जाफी दा कहने कांजला पिंड दा आओ भोलो ए आओ सताज वाला सताज वाला कैंपी भज गया पिंड लैके लै भी मेवे भाई आ गया राय तराने वाला दीप आ गया ते बोल मेवे दे ला बल्ले बल्ले होगी मित्रों। एन सिरे दा मैच मेरे वीरो खेडिया जा रहा है दीप ने रेड पा दी है दोदड़े वाला तारी मेरे वीरियो साढ़े सेवक दे देवी जी इन्हां वालों लखी लहरे दे लई 500 दा मान सम्मान किया जी धन्यवाद करते हैं। भगवंत मान दे पिंडो मुंडे आए है जिहड़ा सतौज वाला कैंपी कबड्डी खेडदा है उहदे लई 100 भेजे है। भगवंत मान नहीं कहना होंदा सदे के टली का मुंडा है आ मुंडा जिहड़ा उह सामने खड़ा है मेरे वीरो कैंपी इह है गुरजंट सिंह टली का मुंडा मेरे वीरो ਜਿਵੇਂ ਜੰਟਿਆ ਕਹਿੰਦਾ ਹੁੰਦਾ ਨਾ ਭਗਵੰਤ ਮਾਨ ਦੀ ਸੱਦੇ ਕੇ ਟੱਲੀ ਦਾ ਮੁੰਡਾ ਉਹ ਡੋਗਰ ਕੋਲੇ ਖੜਾ ਹੈ। ਲੈ ਵੀ ਖੇਡ ਮੈਦਾਨ 'ਚ ਦੀਪ ਨੇ ਰੇਡ ਪਾਈ ਹੈ ਦੋਦੜੇ ਵਾਲਾ ਤਾਰੀ ਹੈ ਨਾਨਕ ਕੁੱਲਰੀਆਂ ਵਾਲਾ ਪਰ ਇਕੱਲੇ ਨੂੰ ਇਕੱਲਾ ਸਾਰੇ ਨਾ ਚਿੰਬੜੋ ਇਕੱਲੇ ਨੂੰ ਇਕੱਲਾ ਹੈ। ਆਹ ਮੁੰਡੇ ਨੂੰ 100 ਭੇਜਿਆ ਸਤਾਜ ਵਾਲਿਆਂ ਨੇ ਛਾਤੀ ਦੇ ਆਪਣੇ ਮਾਤਾ ਜੀ ਦੀ ਫੋਟੋ ਹੋਈ ਹੈ ਇਹ ਹੈ ਗੁਰਜੰਟ ਸਿੰਘ ਸੱਦੇ ਕੇ ਟੱਲੀ ਦਾ ਮੁੰਡਾ ਜਿਵੇਂ ਭਗਵੰਤ ਮਾਨ ਕਹਿੰਦਾ ਹੁੰਦਾ ਹੈ। ਚਾਰ ਨੇ 100 ਰੁਪਇਆ ਹੋਰ ਆ ਗਿਆ 200 ਰੁਪਇਆ ਕੈਂਪੀ ਦੇ ਲਈ ਭੇਜਿਆ ਸਤਾਜ ਵਾਲੇ ਦੀ ਰੇਡ ਪਈ ਹੈ ਕਦੇ ਗੱਲਾਂ
ਮੱਖਣ ਦੀਆਂ ਹੋਈਆਂ ਜੋ ਯੰਗ ਸਪੋਰਟਸ ਕਲੱਬ ਦੇ ਲਈ ਤੇ ਇਸ ਮੱਖਣ ਦੀ ਟੀਮ ਦੇ ਦੋ ਵਾਰੀ ਕੈਨੇਡਾ ਖੇਡਿਆ ਕਦੇ ਗੱਲਾਂ ਅਮਰੀਕ ਦੀਆਂ ਪਰ ਸ਼ੀਨਾ ਸ਼ਾਦੀ ਹਰੀ ਵਾਲਾ ਰੰਗ ਸਾਬ ਲੈ ਨਾ ਮੈਂ ਚੁੱਲ੍ਹੇ ਦੀ ਮਿੱਟੀ ਨਾ ਮੈਂ ਹਾਰੇ ਦੀ ਮਿੱਟੀ ਆ ਕਾਲੇ ਭੂੰਡ ਨੂੰ ਵਿਆਹ ਤੀ ਨੀ ਮੈਂ ਸਾਬਣ ਦੀ ਟਿੱਕੀ ਤਕੜਾ ਜਫਾ ਲੱਗ ਗਿਆ ਲੈ ਵੀ ਰਾਜ ਕਬੱਡੀ ਗੁੱਡੀ ਚੜ੍ਹ ਲੈਣੇ ਆਹ ਤੋਤੜੇ ਵਾਲੇ ਦੀ ਗੁੱਡੀ ਚੜ੍ਹੀ ਹੋਈ ਆ ਹਜੇ ਬਾਕੀ ਇਹਨਾਂ ਦੀ ਆ ਆਹ ਬੱਲੇ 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 ਬੜਿਆ ਹੋਇਆ ਗੁੱਟਾ ਕਿ ਲਾਲਾ ਲਾਲਾ ਹੋ ਗਈ ਖਾੜਾ ਗਿਆ ਹਲ ਸੀ ਸੁੱਚਾ ਤੇ ਮਲ ਸੀ ਲਾਲਾ ਲਾਲਾ ਹੋ ਗਈ ਖਾੜਾ ਗਿਆ ਹਲ ਸੀ ਖਾੜਾ ਕਹਿੰਦੇ ਹਲਣ ਵਾਲਾ ਹੈ ਮੈਚ ਹੈ ਕਹਿੰਦੇ ਡਾਂ ਖੜਕੀ ਹੋਈ ਆ ਆਹ ਸਾਦੀ ਹਰੀ ਦੀ ਕੁਲਰੀਆਂ ਦੇ ਨਾਲ ਪਬਲੀ ਕਹਿੰਦੇ ਨੰਬਰਦਾਰਾਂ ਦਾ ਮੁੰਡਾ ਹੈ ਆਹ ਟੱਕਰ ਕਹਿੰਦੇ ਕਾਂਜ ਲੈਲ ਦੇ ਨਾਲ ਮੇਰੀ ਉਹ ਪੁਆਇੰਟ ਕੁਲਰੀਆਂ ਦਾ ਲੈ ਵੀ ਮੇਵੇ ਦੀਪ ਆ ਗਿਆ ਰਾਇਤ ਦੀਪ ਰਾਇਤ ਡਣੇ ਵਾਲਾ ਕਦੇ ਕੁਲਦੀਪ ਦੀਆਂ ਗੱਲਾਂ ਕਦੇ ਗੁਰਪ੍ਰੀਤ ਗੋਰੇ ਦੀਆਂ ਗੱਲਾਂ ਹੋਈਆਂ ਮੇਰੇ ਵੀਰੇ ਦੀਪ ਰਾਇਤ ਡਣੇ ਵਾਲਾ ਜ਼ਿਲ੍ਹੇ ਸੰਗਰੂਰ ਵਾਲਾ ਕਬੱਡੀ ਪਾ ਰਿਹਾ ਹੈ ਦੋਦੜੇ ਵਾਲਾ ਤਾਰੀ ਹੈ ਇਹ ਆ ਦੀਪ ਰਾਇਤ ਡਣੇ ਵਾਲਾ ਜ਼ਿਲ੍ਹੇ ਸੰਗਰੂਰ ਵਾਲਾ ਦਾਦੇ ਪੜਦਾਦਿਆਂ ਨੇ ਜੋੜੀਆਂ ਸੀ ਪੋਤਿਆਂ ਨੇ ਪੈਲੀਆਂ ਬਕਾਤੀਆਂ ਕੁਝ ਕੁ ਲੋਕਾਂ ਨੇ ਇੱਥੇ ਜਹਾਜ਼ ਦੀਆਂ ਝੂਟਿਆਂ ਲਈ ਭਾਈਆਂ ਨਾਲ ਪੈਣਾ ਹੀ ਵਿਆਹਤੀਆਂ ਟਲਦੇ ਨਾ ਲੋਕ ਟਾਲੇ ਉਹ ਵੀ ਤਾਂ ਕੈਨੇਡਾ ਪਾਲੇ ਜਿਹੜਾ ਬੰਦਾ ਕਦੇ ਸੰਗਰੂਰ ਨਹੀਂ ਗਿਆ ਸਾਈਕਲਾਂ ਸਕੂਟਰਾਂ ਦੇ ਲੱਗੇ ਨੇ ਬਥੇਰੇ ਵੀਰੇ ਬੰਦਿਆਂ ਦਾ ਕੋਈ ਵੀ ਸਟੈਂਡ ਨਹੀਂ ਰਿਹਾ ਉਧਰ ਬਾਬਾ ਆਇਆ ਚਕੇਰੀਆਂ ਵਾਲਾ ਕਹਿੰਦੇ ਕ੍ਰਿਕਟ ਦੇ ਵਿੱਚ ਮੇਰੇ ਵੀਰੋ ਨੌ ਚੱਲਦਾ ਮੁੰਡੇ ਦਾ ਛਿੱਕਾ ਚੱਲਦਾ ਲਓ ਦੀਪ ਨੇ ਰੇਡ ਪਾ ਦਿੱਤੀ ਹੈ ਚਾਰ ਨੇ ਨਾਨਕ ਕੁੱਲਰੀਆਂ ਵਾਲਾ ਲੱਗਿਆ ਟੁੱਟ ਕੇ ਬਗਲ ਭਰ ਗਿਆ ਕੈਂਚੀ ਲਾ ਗਿਆ ਪੁਆਇੰਟ ਮੇਰੇ ਵੀਰੋ ਜਾਫੀ ਦਾ ਲੈ ਵੀ ਰਾਜ ਬਬਲੀ ਆ ਗਿਆ ਕਬੱਡੀ ਪਾਉਣ ਬਬਲੀ ਕਹਿੰਦੇ ਨੰਬਰਦਾਰ ਆ ਗਿਆ ਕਬੱਡੀ ਪਾਉਣ ਲਈ ਦਾਦੇ ਪੜਦਾਦੇ ਨੰਬਰਦਾਰੀ ਕੀਤੀ ਹੈ ਮੁੰਡਾ ਕਬੱਡੀ ਵਿੱਚ ਬੱਲੇ ਬੱਲੇ ਕਰਵਾਉਂਦਾ ਹੈ ਕਿ ਮੈਨੂੰ ਬਾਂਗ ਸਜਾਈਆਂ ਝਾਕੇ ਨੀ ਭਾਬੀ ਮੁੰਡਾ ਲੰਬੜਾਂ ਦਾ ਮੈਨੂੰ ਹੀਰੇ ਹੀਰੇ ਆਖੇ ਨੀ ਭਾਬੀ ਮੁੰਡਾ ਲੰਬੜਾਂ ਦਾ ਆਹ ਲੰਬੜਦਾਰ ਟੱਕਰ ਭੋਲੂ ਦੇ ਨਾਲ ਬਬਲੀ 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 ਆਹ ਕਹਿੰਦੇ ਮੁੰਡਾ ਹਰਖ ਗਿਆ ਇਹ ਕਾਂਜਲੇ ਬੜਾ ਭੋਲੂ ਹੈ ਆਹ ਬੱਲੇ ਬੱਲੇ ਹੋ ਗਈ ਮਿੱਤਰੋ ਮੁੰਡਾ ਕਹਿੰਦੇ ਬੱਲੇ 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 ਜ਼ੋਰਦਾਰ ਵਾਹ ਓਏ ਗੱਭਰੂਆ ਵਾਹ ਓਏ ਗੱਭਰੂਆ ਬਬਲੀ ਕਹਿੰਦੇ ਰੁਕਣਾ ਆਹ ਪੁਰਾਣਾ ਖਿਡਾਰੀ ਹੈ ਸਾਡਾ ਵੀਰ ਹੈ ਅਜੇ ਟਿਕਰੀ ਬਾਰਡਰ ਤੇ ਨਾਲ ਕਹਿੰਦੇ ਵੀ ਸਾਡੇ ਪਾਲੇ ਵਰਗੇ ਆਏ ਆ ਮੇਰੇ ਵੀਰੋ ਸਮਿਤ ਵਰਗੇ ਭਰਾ ਆਏ ਨੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਦੇ ਵਿੱਚ ਮੇਰੇ ਵੀਰੋ ਰੁਪਿੰਦਰ ਭਰਾ ਦੇ ਨਾਲ ਸਾਡੇ ਨਾਲ ਡਟ ਕੇ ਜਿਹੜਾ ਸਹਿਯੋਗ ਦਿੱਤਾ ਹੈ ਲਓ ਕਬੱਡੀ ਪੈ ਗਈ ਹੈ ਰਾਜ ਕਾਰਗਲ ਲਓ ਕਹਿੰਦੇ ਕੈਂਪੀ ਸਟਾਜ ਵਾਲਾ ਕਬੱਡੀ ਪਾ ਰਿਹਾ ਗੁੰਨਿਆ ਪਾ ਸਰੀਰ ਆ ਕਹਿੰਦੇ ਮੁੰਡੇ ਦਾ ਜਿਵੇਂ ਕੋਈ ਸ਼ੌਕੀਨ ਜੱਟ ਹੋਰ ਸਾਹਮਣਾ ਆਉਂਦਾ ਹੈ ਆਹਮਣੇ ਸਰੀਰ ਕਹਿੰਦੇ ਸਾਂਭਿਆ ਹੋਇਆ ਆਹ ਗੁੰਨਵੇਂ ਸਰੀਰ ਵਾਲਾ ਟੱਕਰ ਕਹਿੰਦੇ ਸੀਨੇ ਦੇ ਨਾਲ ਟੱਕਰ ਸੀਨੇ ਦੇ ਨਾਲ ਸਾਰੇ ਰੈਫਰੀਆਂ ਦਾ ਸਾਰੇ ਬੁਲਾਰਿਆਂ ਦਾ ਸੰਘ ਦਾ ਬਹੁਤ ਬਹੁਤ ਧੰਨਵਾਦ ਹੈ 15 ਸਾਲ ਬਾਅਦ ਕਹਿੰਦੇ ਆਹ ਪਿੰਡ ਵਿੱਚ ਮੇਲਾ ਲੱਗਿਆ ਬਾਬਾ ਜੀ ਕਿਰਪਾ ਕਰਨ ਹਰ ਸਾਲ ਮੇਲੇ ਆਹ ਦੋਦੜੇ ਵਾਲਾ ਬੱਲੇ ਬੱਲੇ ਫੜ ਗਿਆ ਗੁੱਟ ਮਿੱਤਰੋ ਆਹ ਕੜਾਲੀ ਵਿੱਚ ਕਹਿੰਦੇ ਬਾਹ ਆ ਗਈ ਹੈ ਆਹ ਬੱਲੇ ਬੱਲੇ ਹੋਈ ਪਈ ਹੈ ਕਿ ਇੰਨੇ ਡੋਲਿਆਂ ਚ ਜਾਣ ਥੰਮ ਦਈਦਾ ਤੂਫਾਨ ਮੈਚ ਸਮਾਪਤ ਹੈ ਇੱਕ ਜਕਾਰਾ ਲਾਉਣ ਲੱਗੇ ਜਵਾਬ ਦੇਣਾ ਸਾਰੇ ਵੀਰਾਂ ਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੈਂ ਸਮਾਪਤ ਇੱਕ ਵਾਰੀ ਸਕੋਰ ਸੁਣ ਲਓ ਵੀਰੇ ਸਕੋਰ 7.5 ਪੁਆਇੰਟ ਸ਼ਾਦੀ ਹਰੀ 13 ਪੁਆਇੰਟ ਕੂਲਰੀਆਂ ਕੂਲਰੀਆਂ ਫਸਟ ਹੈ ਸੈਕੰਡ ਸ਼ਾਦੀ ਹਰੀ ਹੈ ਮੇਲਾ ਸਫਲ ਹੈ ਸਾਰੇ ਪ੍ਰਬੰਧਕਾਂ ਦਾ ਗੁਰਪ੍ਰੀਤ ਪ੍ਰਧਾਨ ਵੀਰ ਦਾ ਸਾਡੇ ਦੇਵ ਮੈਂਬਰ ਦਾ ਤੇ ਨਾਲ ਸਾਡੇ ਵੀਰ ਤੋਤੀ ਦਾ ਪੱਪੂ ਦਾ ਧੰਨਵਾਦ ਜਿਨ੍ਹਾਂ ਨੇ ਬੁਲਾ ਕੇ ਸਤਿਕਾਰ ਦਿੱਤਾ ਹੈ 200 ਰੁਪਇਆ ਮੇਰੇ ਕੋਲੋਂ ਲੈ ਜੇ ਕੈਂਪੀ ਸੇਵਕ ਕਹਿੰਦਾ ਵੀ ਮੇਰੇ ਨਾਨਕੇ ਆ ਵੀਰੇ ਸਾਦੀ ਹਰੀ ਵਧਾਈਆਂ ਦਿੰਦਾ ਸੇਵਕ 200 ਰੁਪਇਆ ਕੈਂਪੀ ਦਾ ਯਾਰਾਂ ਦਾ ਯਾਰ ਹੈ ਕੈਂਪੀ ਕੱਲ੍ਹ ਨੂੰ ਪੁੱਜਣਾ ਪਿੰਡ ਪਹੁੰਚਣਾ ਹੈ
ਸਤੌਜ ਵਾਲੀ ਕੈਂਪੀ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ ਬਹੁਤ ਬਹੁਤ ਧੰਨਵਾਦ। ਕੱਲ ਨੂੰ 70 ਕਿਲੋ ਦੋ ਬਾਰੋਂ, 85 ਕਿਲੋ ਦੋ ਬਾਰੋਂ, 31,000 21,000 ਨਾਮ ਹੈ ਵੀਰੇ, ਬੈਸਟਾਂ ਨੂੰ ਕੱਪ ਨੇ, ਸਾਰੇ ਖਿਡਾਰੀਆਂ ਨੇ 10 ਦੇ ਪਿੰਡ ਬਰਨਾਲੇ ਪੁੱਜਣਾ ਹੈ। ਬਹੁਤ ਬਹੁਤ ਧੰਨਵਾਦ ਬਾਰੇ ਦੇਬੀ ਮੈਂਬਰ ਦਾ, ਗੁਰਪ੍ਰੀਤ ਭਰਾ ਦਾ, ਪੱਪੂ ਕਬੱਡੀ ਖਿਡਾਰੀ ਦਾ ਤੇ ਤੋਤੀ ਦਾ ਜਿਨ੍ਹਾਂ ਨੇ ਬੁਲਾ ਕੇ ਸਤਿਕਾਰ ਦਿੱਤਾ। ਹੈਲੋ, ਮੈਂ ਸਾਰੇ ਕਲੱਬ ਦਾ ਧੰਨਵਾਦ ਕਰਦਾ ਤੇ ਮੇਲਾ ਸਫਲ ਹੈ ਜੀ। ਜੇ ਬੋਲਦਿਆਂ ਦੋ ਮਿੰਟ ਜੀ, ਜੇ ਬੋਲਦਿਆਂ ਤਾਂ ਕੋਈ ਗਲਤ ਸ਼ਬਦ ਬੋਲਿਆ ਗਿਆ ਆਪਣਾ ਛੋਟਾ ਵੀਰ ਮੇਵਾ ਬਰਨਾਲਾ ਸਮਝ ਕੇ ਮਾਫ਼ ਕਰਿਓ, ਅਗਲੀ ਕਾਰਵਾਈ ਸਟੇਜ ਤੋਂ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਹਾਂਜੀ ਜਸਨ ਵੀਰੇ, ਤੇਰੇ ਹਵਾਲੇ ਹੁਣ ਮੈਂ ਇੱਕ ਜੋ ਵੀ ਮੇਰੇ ਵੀਰ ਬਾਹਰਲੇ ਪਿੰਡਾਂ ਤੋਂ ਆਏ ਨੇ ਵਹੀਕਲ ਲੈ ਕੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਖਾਸ ਕਰਕੇ ਵੀ ਟਕਿਆਈ ਦੇ ਨਾਲ ਜਾਣ। ਹੋਰ ਵੀ ਜਿਹੜੇ ਪਿੰਡ ਦੇ ਨੇ, ਬਹੁਤ ਸੋਹਣਾ ਆਪਣਾ ਪਿੰਡ ਦਾ ਪ੍ਰੋਗਰਾਮ ਹੋ ਗਿਆ,